अस्सलाम वालेकुम रहमतुल्लाहि वबरकातुहू से मैं तो अपना अमजद तबस्सुम जुइया ते अमजद तबस्सुम ऑफिशियल ਦੇ ਵਿੱਚ ਸਾਰਿਆਂ को ਵੈਲਕਮ ਠੀਕ ਹੈ ਸਹੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਇੱਕ ਸਪੈਸ਼ਲ ਪੈਗਾਮ ਹੈ ਇੱਕ ਮੈਸੇਜ ਹੈ ਔਰ ਉਹ ਤੋਂ ਬਾਅਦ ਇੱਕ ਤੁਹਾਡੇ ਵਾਸਤੇ ਖੁਸ਼ਖਬਰੀ ਵੀ ਹੈ ਖੁਸ਼ਖਬਰੀ ਕੀ ਹੈ ਸਹੀ ਸਭ ਤੋਂ ਪਹਿਲੇ ਦੱਸਾਂ ਇਹ ਇੱਕ ਰਿੰਗਟੋਨ ਸੁਣੋ ਤੱਕ ਸੁਣਨਾ ਪਿਆ ਉਹ ਤੋਂ ਬਾਅਦ ਅਗਲੀ ਆਪਾਂ ਗੱਲ ਕਰਨੇ ਆ ਸਹੀ सिंगर इजाज रावल आपका फोन बज रहा है प्लीज फोन उठाइए सिंगर इजाज रावल आपका फोन बज रहा है प्लीज फोन उठाइए जी हाँ तुसा रिंगटोन सुन के दोस्तों ही रिंगटोन के मुतालिक मैं तुहानू गल करना चाहना हमी ये जिवें तुसा रिंगटोन सुने वे जो तुहारा नाम हो सी अपनी मर्जी का नाम तुसा मेरे को दसे सो ਉਹ मैं तो तुहाडे नाम की रिंगटोन बना के दसां किवें थी सी कि जिवें तुसा किंजा बैठे हो सो ਤੁਹਾਡੇ ਨਾਂ ਦੀ ਰਿੰਗਟੋਨ ਵਿੱਚ ਸੀ ਤੁਹਾਡਾ ਨਾਂ ਘਿਨੀ ਸੀ ਤਾਂ ਜ਼ਾਹਿਰ ਲੋਕ ਆਖਣ ਕਿ ਯਾਰ ਤੁਸੀਂ ਕਿੱਥੋਂ ਬੜਵਾਇਆ ਵੇ ਕਿਆ ਕਿੱਥੇ ਵੇ ਕਿਹਦੇ ਕੋਲ ਬੜਵਾਇਆ ਸਾਕ ਵੀ ਬੜਵਾ ਰਹੇ ਹੋ ਤਾਂ ਇਵੇਂ ਹੀ ਤੁਸੀਂ ਹੀ ਸਾਡੇ ਕੋਲ ਬੜਵਾ ਸਕਦੇ ਵੇ ਸਾਡੀ ਆਵਾਜ਼ ਦੇ ਵਿੱਚ ਆਪਣਾ ਨਾਂ ਘਿਨਵਾ ਤੇ ਆਪਣੀ ਮਰਜ਼ੀ ਦਾ ਤੁਸੀਂ ਸਕੋ ਨਾਂ ਦੱਸੇ ਸੋ ਅਸਾਂ ਤਾਂ ਕੋਲ ਦੀ ਰਿੰਗਟੋਨ ਬਣਾ ਦੇ ਸੋ ਤੇ ਰਿੰਗਟੋਨ ਬਣਾਉਣ ਵਾਸਤੇ ਤੁਸੀਂ ਮੇਰੇ ਕੋਲ WhatsApp ਤੇ ਰਾਬਤਾ ਕਰੇ ਸੋ WhatsApp ਨੰਬਰ ਹੈ 0307 2123209 ਇਹ ਮੇਰਾ WhatsApp ਨੰਬਰ ਹੈ ਤੁਸੀਂ ਮੇਰੇ ਨਾਲ WhatsApp ਤੇ ਰਾਬਤਾ ਕਰੇ ਸੋ ਤੇ ਮੈਂ ਤਾਂ ਉਹਦੀ ਰਿੰਗਟੋਨ ਬਣਾ ਤੇ ਦੇ ਰਿਹਾ ਨਾ ਦੱਸੇ ਸੋ ਰਿੰਗਟੋਨ ਬਣਾ ਰਿਹਾ ਲੇਕਿਨ ਇਹਦੇ ਵਿੱਚ ਫਰੀ ਵਾਲੇ ਮੇਰੇ ਕੋਲ ਦੂਰ ਰਾਸਨ ਜਿਹੜੇ ਇਹ ਚੀਜ਼ ਦੇ ਚਾਰजेस ਪੇ ਕਰ ਗਿਨ ਸਨ ਉਹ ਮੈਂ ਬਣਾ ਰਿਹਾ ਕਿਉਂਕਿ ਹਰ ਮਿਹਨਤ ਦੀ ਇੱਕ ਕੀਮਤ ਹੁੰਦੀ ਹੈ ਔਰ ਹਰ ਟੈਲੈਂਟ ਦੀ ਇੱਕ ਕੀਮਤ ਹੁੰਦੀ ਹੈ ਅਗਰ ਤੁਸੀਂ ਮੇਰੇ ਕੋਲ ਪੇ ਕਰੇ ਸੋ ਮੈਂ ਆਡੀਓ ਤੱਕ ਤਿਆਰ ਕਰਦੇ ਰਿਹਾ ਨਾਲ ਪਿੱਛੋਂ ਰਿੰਗਟੋਨ ਦਾ ਜਿਹੜਾ ਬੈਕਗਰਾਉਂਡ ਮਿਊਜ਼ਿਕ ਹੁੰਦੇ ਉਹ ਮੈਂ ਲਾ ਰਿਹਾ ਬਿਹਤਰੀਨ ਪ੍ਰੋਪਰ ਜਿਵੇਂ ਇੱਕ ਆਫੀਸ਼ੀਅਲ ਕੰਮ ਹੁੰਦੇ ਤਾਂ ਮੈਂ ਉਹ ਕਰਤੇ ਰਿਹਾ बेहतरीन किस्म की तुसा ले सो रिंगटोन इंशाल्लाह लोग तेरे को पूछन के यार साक भी बढ़वा रहे हो रिंगटोन बढ़ाने वास्ते तो वला मैं एक बार दसना पे उसमें WhatsApp पे राब्ता करे सो 0307 2123209 WhatsApp पे राब्ता करे सो पेमेंट तुसा करनी पोसी तो जैज़ कैश ईजी पैसा ते तो मैं नंबर दसा रहे सा तुसा मेरे को पेमेंट कर रहे सो तो इंशाल्लाह तो रिंगटोन तो बढ़ानी उसी तो मैं बढ़ाते दे रहा मेहरबानी थैंक